अस्सलाम वालेकुम, वेलकम टू अ न्यू व्लॉग। लो जी, अज सुबह सुबह का टाइम है तो सारे तो पहले सब भैन भरावान जरा रमज़ान मुबारक। अज जरा सऊदिया दुबई के बाकी अरब इमारात रोज़ा है, ठीक है, तो इंशाल्लाह अपना भी सवेरे हो जाएगा। तो उस तो बाद सुबह सुबह का टाइम है तो जी अज बाहर मौसम भी मिठा मिठा है। बाहर देखो कभी धुप निकलती है कभी छां होती है, ठीक है ना, धुप है ना छां है, ना ठंड है ना गर्मी है। बंदे ने समझ नहीं आती मैं मोटे कपड़े पावा कि बरीक पावा। बरीक पाओ ठंड लगती है, मोटे पाओ गर्मी लगती है। तो अल्लाह ताला ने ना मौसम भी सारे के सारे घुमाए पे ने। रजाई लो गर्मी लगती है, रात को कंबल ले लो फिर ठंड लगन लग पैंदी है, तो बंदा जरा तत्ता ठंडा ही होया रहा सारा हर टाइम। तो हाज साहब जरा सुबह सुबह कपड़ियां इस्त्री मारी जा रहे हैं। हाज साहब अज फिर किधर दी तैयारियां, रोज़ तुम नवे कपड़ियां इस्त्रियां मार मार के मार मार के। लो जी अज साडे घर खिलारा पिया, तो सब तो पहला एक मिनट यह ना आ जाए कि जी तुम आपके घर की खिलारा पाया, क्योंकि असं रोटियां पकान लगे सी। तो रोटियां तो पहले जरा असं क्या जी बत्ती कोई पता नहीं है, पीर वाले दिन बिजली अक्सर चली जाती होंगी है, तो इस तो पहले कि बिजली जाए तो जरा ना कपड़े शपड़े इस्त्री मार लीए। तो होर जी हाज साहब अज किधर दी तैयारियां, रमज़ान की तैयारी होनी है कि रमज़ान की शॉपिंग करनी है, ग्रोसरी करनी है, शॉपिंग है तुसी रहन दियो, ग्रोसरी करनी है पहले। मेरी तरफों सारे मेरे मुसलमान भैन भरावान रमज़ान मुबारक, ये सोने महीने ते बरकतों वाले महीने के सदके सब नू अल्लाह ताला माफ करे। हाँ जी, ए कपड़े मैं रोज इस्त्री करके कितने जाना नहीं पुत्र, तीन दिन हो गए कपड़े चेंज किए हैं, हूँ गल करन दी। मैं क्या की पता फिर, क्योंकि जो भी तुसी कपड़े इस्त्री करते जे ना चलो करो मैं जाना छे छी रोटी पका के मैं जाना, तो मैं मार देना इस्त्री, मैं मार देना इस्त्री, मैं आपे करा के छड़ दे छड़ दे दबके वेखो चिट्टा सूट एवं नहीं पाया, फोदकिया घर लैके जाना ता पाया। बाबा सी मोची ते अम्मा ते उन्हां नूं रोजे रखने नूं उन्हां ने ते उन्हां नूं कुछ दे दू के आ चीज चूज लै जाने आ जाने जाने कल असि जी ऐसे पिंड गए, ठीक है, पिंडो वापसी मैं कल बोल ज्यादा लिया, ठीक है, तुहानू पता साडी छोटी जी फैमिली है बोली का घट, उत्थे बोल ज्यादा लिया, वह बोलन तो बाद ऐसा सिर दर्द शुरू होया, घरे आने तो बाद जी वोमिट शुरू हो गई, उस तो बाद आया है कल मैं शामी 5 बजे का पिया ऐसा 9 बजे उठाया, तो हूँ जरा ना चलो नाश्ता वाश्ता कर लिए उस तो बाद मिलते हैं। लो जी मैं शक पै रहा है कि जिस तरह बहर जरा ना बारिश हो रही है, तो देखते हैं कि बहर का की मौसम, बहर के की हालात वाकई जी आया है बारिश आ गई है, बहर हल्के हल्के बदल छाए हुए ने, हल्की हल्की बूंदा बूंदी हो रही है। हाज साहब बाहर बारिश आ गई है, हाज साहब की करी जा, वाह जी वाह क्या बात है क्या बात है। लो जी हाज साहब इधर टिकटॉक का बनाई जा रहे ने, वाह वाह कोई लिफ्टा नहीं, नहीं घर दे सौदे ते उधर मोबाइल कहते लगे तरीफा पुफो चढ़ी पीए, ठीक है, पुफो साहब इधर कल अपना स्टैंड स्टूड ला के स्टैंडिया ला के लाइट का मूह उधर किया, अच्छा लाइट तो बगैर ही बनाई जा रहे, अच्छा अच्छा चार्जर दूर से उधर। लो जी बस इन्ना की टाइम हुंदा है, भुल गए लोग, बस हुण सानू किन्ने पुछना, सानू गरीबां नू किन्ने पुछना, हुण सानू गरीबां नू हुण किन्ने पुछना,
360 ਲੂਟ ਬਾਲ ਕੇ ਸੌਦਾ ਲਿਖਣਾ ਹੈ 360 ਬਲ ਬਾਲ ਕੇ ਸੌਦਾ ਲਿਖਣਾ ਜੀ ਵਾਹ ਜੀ ਵਾਹ ਕੀ ਬਾਤ ਹੈ ਕਿਹੜਾ ਕਿਹੜਾ ਸੌਦਾ ਲਿਖਿਆ ਵੈਸੇ ਹੈਗੇ ਸਮਾਨ ਲੈਣ ਵਾਸਤੇ ਤੇ ਜਾਣਾ ਉਹ ਤੇ ਮੈਂ ਉਹ ਮੈਂ ਅਚਾਨਕ ਅਚਾਨਕ ਜਨਾਬ ਜੀ ਅਚਾਨਕ ਮੈਨੂੰ ਬਾਹਰ ਆਵਾਜ਼ ਸੁਣਾਈ ਦਿੱਤੀ ਹਲਕੀ ਹਲਕੀ ਤੇ ਮੈਂ ਦੇਖਿਆ ਤੇ ਬਾਹਰ ਬਾਰਿਸ਼ ਹੋਣ ਲਈ ਮੈਂ ਤਾਂ ਤੇ ਅੰਦਰ ਆਇਆ ਉੱਧਰ ਬਾਹਰ ਵੇਖਿਆ ਮੈਂ ਬੈਠ ਕੇ ਬੈਠਾ ਹੋਇਆ ਸੀ ਉੱਥੇ ਬੈਠਾ ਸੀ ਤੇ ਬਾਹਰ ਜਨਾਬ ਬਾਰਿਸ਼ ਹੋ ਰਹੀ ਹੈ ਮੌਸਮ ਬੜਾ ਸੁਹਾਨਾ ਹੈ ਉੱਧਰ ਉਹ ਮੁੰਡਾ ਉੱਤੇ ਛੱਤ ਤੇ ਚੜ੍ਹ ਕੇ ਅਗਲਾ ਆਪਦੇ ਕਬੂਤਰ ਲੁਕੋਈ ਜਾ ਰਿਹਾ ਹੈ ਕੀ ਹੈ ਚਿੱਟਾ ਸੂਟ ਪਾਇਆ ਮੈਂ ਨਹਾ ਧੋ ਕੇ ਇਸਤਰੀ ਕਰਕੇ ਅੱਧਾ ਘੰਟਾ ਲੱਗਿਆ ਮੈਨੂੰ ਪ੍ਰੈਸ ਮਾਰ ਮਾਰ ਕੇ ਵੱਟ ਕੱਢਣ ਤੇ ਤੁਸੀਂ ਤੇ ਕਾਹਦੇ ਬਹਾਨੇ ਲੈ ਜਾਂਗੇ ਟੈਨਸ਼ਨ ਨਹੀਂ ਲੈਣੀ ਲੈ ਜਾਂਗੇ ਸਵੇਰੇ ਰੋਜ਼ੇ ਦੇ ਨਾਲ ਜਾਵਾਂਗੇ ਡਬਲ ਸਵਾਬ ਰੋਜ਼ੇ ਦੇ ਨਾਲ ਜਾਵਾਂਗੇ ਡਬਲ ਸਵਾਬ ਮਿਲੇਗਾ ਠੀਕ ਹੈ ਗੱਲ ਸੁਣੋ ਉਹ ਉਹਨੂੰ ਸ਼ਾਮ ਨੂੰ ਦੇਣਾ ਉਹ ਟੈਨਸ਼ਨ ਲਓ ਉਹ ਮੈਂ ਦੇਵਾਂਗਾ ਉਹ ਮੇਰੇ ਸਿਰ ਤੇ ਜਨਾਬ ਮੈਂ ਹਾਜ਼ਰ ਮੇਰੀ ਜਾਨ ਮੈਂ ਹਾਜ਼ਰ ਮੈਂ ਕਿਹਾ ਸ਼ਾਮ ਤੋਂ ਪਹਿਲੇ ਪਹੁੰਚ ਜਾਏਗਾ ਬਾਬੇ ਨਾਲ ਤੁਹਾਡੀ ਲਾਈਵ ਵੀਡੀਓ ਕਾਲ ਕਰਾ ਕੇ ਆਵਾਂਗਾ ਤੁਹਾਨੂੰ ਸ਼ੋਰਟੀ ਹੋਏਗੀ ਕਿ ਬਾਬਾ ਜੀ ਬਾਬੇ ਦੇ ਘਰ ਸੌਦਾ ਪਹੁੰਚ ਗਿਆ ਠੀਕ ਹੈ ਮੈਂ ਬਾਬੇ ਦੇ ਨਾਲ ਬਹਿ ਕੇ ਫੋਟੋ ਖਿੱਚ ਕੇ ਤੁਹਾਨੂੰ ਸੈਂਡ ਕਰਾਂਗਾ ਉੱਥੇ ਮੈਂ ਬਾਬੇ ਨਾਲ ਫੋਟੋ ਖਿੱਚ ਕੇ ਤੁਹਾਨੂੰ ਭੇਜ ਦਿਆਂਗਾ ਤੁਸੀਂ ਮੇਰੇ ਸਿਰ ਤੇ ਛੱਡ ਦਿਓ ਬਾਕੀ ਭੁੱਲ ਜਾਓ ਸਾਰੀਆਂ ਗੱਲਾਂ ਤੁਸੀਂ ਨਹੀਂ ਕਰਦਾ ਜਨਾਬ ਨਹੀਂ ਕਰਦਾ ਮੇਰੀ ਜਾਨ ਨਹੀਂ ਕਰਦਾ ਟੈਨਸ਼ਨ ਨਹੀਂ ਲੈਣੀ ਬਸ ਟੈਨਸ਼ਨ ਨਹੀਂ ਲੈਣੀ 3 ਆਵਰਸ ਲੇਟਰ ਉਹ ਜੀ ਨੈਟ ਵਾਲੇ ਭਾਈ ਆ ਗਏ ਨੇ ਠੀਕ ਹੈ ਤੇ ਹੁਣ ਇੰਟਰਨੈਟ ਲਗਵਾ ਲਈਏ ਆਪਾਂ ਯਾਰ ਪਾਣੀ ਪਿਆ ਦਿਓ ਥੋੜ੍ਹਾ ਜਿਹਾ ਇੰਟਰਨੈਟ ਲਗਵਾਈਏ ਇੰਟਰਨੈਟ ਲਗਵਾਉਣ ਤੋਂ ਬਾਅਦ ਤੇ ਤਰਾਵੀਆਂ ਵੀ ਪੜ੍ਹਨੀਆਂ ਸੀ ਇਸ ਟਾਈਮ ਬਾਈ ਜਿਹੜੇ ਨਾ ਉਹ ਜ਼ੋਰ ਸ਼ੋਰ 'ਚ ਲੱਗੇ ਹੋਏ ਸਾਰੇ 2 hours later ਲੋ ਜੀ ਇੰਟਰਨੈਟ ਵਾਲਾ ਭਾਈ ਸਾਡਾ ਜਿਹੜਾ ਨਾ ਕਾਫੀ ਦੇਰ ਦਾ ਖੱਪਦਾ ਪਿਆ ਤੇ ਉਹਨੂੰ ਕਨੈਕਸ਼ਨਾਂ ਦੀ ਸਮਝ ਨਹੀਂ ਆ ਰਹੀ ਕਈ ਤਾਰ ਸੱਜੀ ਖੱਬੀ ਪਾਸੇ ਲਾ ਜਾਂਦਾ ਤੇ ਖੱਬੀ ਸੱਜੇ ਪਾਸੇ ਲਾ ਜਾਂਦਾ ਹਾਂਜੀ ਭਾਈ ਜੀ ਤਾਰ ਬੂਟੀ ਸਿੱਧੀ ਹੋ ਜਾਂਦੀ ਭਾਈ ਦੀ ਭਾਈ ਦੇ ਵਾਲ ਮੈਨੂੰ ਬੜੇ ਸੋਹਣੇ ਲੱਗੇ ਮੈਂ ਭਾਈ ਨੂੰ ਆਖਿਆ ਮੈਂ ਕਿਹਾ ਭਾਈ ਜੀ ਥੋੜ੍ਹੇ ਮੈਨੂੰ ਤਾਰੇ ਦੇ ਦਿਓ ਆ ਮੇਰੇ ਜਿਹੜੇ ਅੱਗੋਂ ਮੱਥਾ ਜਾਂ ਗੰਜਾ ਹੈ ਨਾ ਚਲੋ ਮੇਰਾ ਵੀ ਕਵਰ ਹੋ ਜਾਏਗਾ ਪਰ ਭਾਈ ਕਹਿੰਦਾ ਨਹੀਂ ਵਾਲ ਕਹਿੰਦਾ ਬੜੇ ਕਿਸੇ ਦੇ ਸ਼ੌਕ ਨਾਲ ਰੱਖੇ ਨੇ ਕਿਸੇ ਦੀ ਫਰਮਾਇਸ਼ 'ਤੇ ਭਾਈ ਕਹਿੰਦਾ ਨਾ ਵਾਲਾਂ ਵਾਲਾ ਕੋਈ ਸਾਰ ਭਾਈ ਇਹ ਮੁੰਡਾ ਤੁਹਾਡਾ ਐਮ ਬੈਲ 'ਚ ਫੋਟੋ ਜਿਹੜੀ ਆ ਰਹੀ ਮੁੰਡਾ ਤੁਹਾਡਾ ਅੱਛਾ ਅੱਲਾ ਦੇਗਾ ਸ਼ਕਰ ਰਲਦੀ ਮਿਲਦੀ ਸੀ ਮੈਂ ਪੁੱਛ ਲਈਏ ਅੱਛਾ ਇਸੇ ਕੋਲੋਂ ਲਾਈਏ ਡਿਵਾਈਸ ਭਾਈ ਜਾਂ ਤੁਹਾਨੂੰ ਪਹਿਲੇ ਫੜਾ ਦਈਏ ਤੁਹਾਡੇ ਸਾਹਮਣੇ ਪਈ ਹੱਥ ਦੇ ਵਿੱਚ ਤੁਹਾਡੇ ਪਈ ਤੁਹਾਡੇ ਲਈ ਤਾਜ਼ਾ 5000 rupees ਲਾਇਆ ਯਾਰ ਹੁਣ ਤੁਸੀਂ ਡਿਵਾਈਸ ਗਵਾਈ ਜਾ ਰਹੇ ਬੋਸ ਦੀ ਬਣਾ ਦਿੱਤੀ ਹੈ ਬੋਸ ਜੀ ਬੋਸ ਨੇ ਵਾਲ ਵੂ ਲੈਣਾ ਚੰਗੇ ਸੈੱਟ ਮੈਟ ਕਰਾ ਕੇ ਨਾ ਹਾਂਜੀ ਭਾਈ ਅੱਜ ਆਪਣਾ ਦੂਸਰਾ ਵਲੋਗ ਹੈ ਠੀਕ ਹੈ ਪਹਿਲਾਂ ਅਪਲੋਡ ਹੋਇਆ ਅਤੇ ਦੂਸਰਾ ਜਿਹੜਾ ਨਾ ਸਵੇਰੇ ਅਪਲੋਡ ਹੋਏਗਾ ਅਤੇ ਮੈਂ ਕਿਹਾ ਦੂਸਰੇ ਵਜੇ ਭਾਈ ਦੇ ਵੀ ਮੈਨੂੰ ਇੰਟਰਨੈਟ ਥੋੜ੍ਹਾ ਤੰਗ ਕਰ ਰਿਹਾ ਸੀ ਇਸ ਵਾਰ ਮੈਂ ਇੰਟਰਨੈਟ ਪਤਾ ਚੱਲਿਆ ਮੈਨੂੰ ਕਿ ਜਿਹੜਾ ਨਾ ਆਸਿਫ ਭਾਈ ਦਾ ਇੰਟਰਨੈਟ ਬਹੁਤ ਚੰਗਾ ਹੈ ਅਤੇ ਸਪੀਡ ਵੀ ਚੰਗੀ ਆ ਰਹੀ ਹੈ ਇਸ ਵਾਰ ਤਾਂ ਮੈਂ ਕਿਹਾ ਚਲੋ ਇੰਟਰਨੈਟ ਚੇਂਜ ਕਰਾ ਲਈਏ ਮੈਨੂੰ ਮਸਲਾ ਹੋ ਰਿਹਾ ਸੀ ਵੀਡੀਓ ਵਾਇਰਲ ਹੋ ਜਾਏਗੀ ਲਾਈਕ ਸ਼ੇਅਰ ਕਮੈਂਟ ਸਾਰੇ ਕਰ ਦੇਣਗੇ ਕੰਮ ਯੈਸ ਹੋ ਜਾਏਗਾ ਚਲੋ ਜੀ ਫਿਰ ਤੁਹਾਨੂੰ ਰਿਸਪੋਂਸ ਵਿਖਾਉਂਦੇ ਹਾਂ ਇਨਸ਼ਾਅੱਲਾ ਫਾਈਨਲੀ ਸਾਰੀ ਸ਼ਾਮ ਬਰਬਾਦ ਕਰਨ ਤੋਂ ਬਾਅਦ 4-5 hours ਲਾਉਣ ਤੋਂ ਬਾਅਦ ਸਾਡਾ ਇੰਟਰਨੈਟ ਲੱਗ ਗਿਆ ਠੀਕ ਹੈ ਇੰਟਰਨੈਟ ਕੀ ਲੱਗਿਆ ਨਾਲ ਭਾਈ ਜਾਨ ਬੋਤਲਾਂ ਟੰਗ ਗਏ ਲਓ ਜੀ ਮੈਂ ਕਿਹਾ ਭਾਈ ਇੱਥੇ ਕਿੱਟ ਲੱਗਣੀ ਹੈ ਕਹਿੰਦੇ ਭਾਈ ਜਾਨ ਮੇਰੇ ਕੋਲ ਕਿੱਟ ਖਤਮ ਹੋਈ ਹੈ ਅਤੇ ਮੈਂ 2-3 days ਬਾਅਦ ਆ ਕੇ ਲਾਵਾਂਗਾ ਅਤੇ ਇੱਥੇ ਜੋੜ ਇੰਨਾ ਕੁ ਬਰੀਕ ਹੈ ਕਿ ਹਵਾ ਨਾਲ ਵੀ ਟੁੱਟ ਜਾਂਦਾ ਅਤੇ ਤੈਨੂੰ ਬੋਤਲ ਟੰਗਣੀ ਪੈਣੀ ਮੈਂ ਕਿਹਾ ਠੀਕ ਹੈ ਤੁਸੀਂ ਬੋਤਲ ਟੰਗੋ ਅਤੇ ਮੇਰੀ ਮਾਂ ਕੋ ਮੈਨੂੰ ਨਾਲ ਹੀ ਪਾਓ ਕਾਲ ਐਂ ਬੋਤਲ ਟੰਗ ਗਏ ਨੇ ਠੀਕ ਹੈ ਅਤੇ ਬੋਤਲ ਟੰਗ ਕੇ ਅਤੇ ਨਵਾਂ ਹੀ ਨਮੂਨਾ ਬਣਾ ਗਏ ਨੇ ਭਾਈ ਸਾਹਿਬ ਅਤੇ ਹੁਣ ਲਾਰਾ ਲੱਗ ਗਿਆ ਸੁਬਾਹ ਦਾ ਮੈਂ ਕਿਹਾ ਭਾਈ ਜਾਨ ਮਿਹਰਬਾਨੀ ਤੁਹਾਡੀ ਕਿ ਅੱਜ ਬੜਾ ਟਾਈਮ ਜ਼ਾਇਆ ਹੋ ਗਿਆ ਤਾਂ ਹੁਣ ਸੁਬਾਹ ਦਾ ਟਾਈਮ ਨਾ ਜ਼ਾਇਆ ਕਰਿਆ ਜੀ ਠੀਕ ਹੈ ਅਤੇ ਇੱਥੇ ਹੀ ਨਾਲ ਹਾਜ ਸਾਹਿਬ ਅੱਜ ਜਿਹੜਾ ਨਾ ਬੋਰ ਹੋ ਗਏ ਨੇ ਪੈ ਪੈ ਕੇ ਇੰਜੋਇਮੈਂਟ ਮਾਰ ਰਹੇ ਨੇ ਅਤੇ ਚਲੋ ਜੀ ਇੱਥੇ ਹੁਣ ਅੱਜ ਦਾ ਵਲੋਗ ਕਰਦੇ ਐਂਡ ਤੁਹਾਨੂੰ ਸਾਡਾ ਵਲੋਗ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਨਾ ਸ਼ੇਅਰ ਕਰਨਾ ਕਮੈਂਟ ਕਰਨਾ ਨਾ ਭੁੱਲਣਾ ਠੀਕ ਹੈ ਅਤੇ ਅਗਰ ਚੈਨਲ 'ਤੇ ਨਵੇਂ ਜੇ ਚੈਨਲ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜਿਹੜਾ ਨਾ ਪ੍ਰੈਸ ਕਰ ਦਿਓ ਤਾਂ ਕਿ ਤੁਹਾਨੂੰ ਸਾਰੇ ਆਉਣ ਵਾਲੇ ਸਾਡੇ ਵਲੋਗ ਮਿਲਣ ਅਤੇ ਤੁਸੀਂ ਸਾਡੀ ਡੇਲੀ ਲਾਈਫ ਦੀ ਵਲੋਗਿੰਗ ਇੰਜੋਏ ਕਰ ਸਕੋ ਮਜ਼ੇ ਉਡਾਓ ਅਤੇ ਤਦ ਉਦੋਂ ਤੱਕ ਸਾਨੂੰ ਦਿਓ ਇਜਾਜ਼ਤ ਠੀਕ ਹੈ ਸੁਬਹਾ ਮਿਲਦੇ ਇੱਕ ਨਵੇਂ ਵਲੋਗ ਨਾਲ